ਸੋ ਹੈਲੋ ਗਾਇਜ਼, ਵੈਲਕਮ ਬੈਕ ਟੂ ਆਰ YouTube ਚੈਨਲ। ਸੋ ਅੱਜ ਅਸੀਂ ਕਰਨ ਜਾ ਰਹੇ ਹਾਂ ਇੱਕ ਬਹੁਤ ਵਧੀਆ ਸਮੋਕੀ ਆਈ ਮੇਕਅਪ, ਜੋ ਕਿ ਮੈਂ ਕਰਵਾ ਰਹੀ ਹਾਂ ਪੈਵੀ ਦੀ ਮੇਕਅਪ ਆਰਟਿਸਟ ਦੇ ਕੋਲੋਂ, ਜੋ ਕਿ ਬਹੁਤ ਵਧੀਆ ਮੇਕਅਪ ਆਰਟਿਸਟ ਆ। ਐਂਡ ਮੈਨੂੰ ਪਤਾ ਉਹਨੇ ਮੈਨੂੰ ਬਹੁਤ ਵਧੀਆ ਲੁੱਕ ਦੇਣੀ ਆ। ਸੋ ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਚੈਨਲ ਨੂੰ। ਸੋ ਹੁਣ ਅਸੀਂ ਸਟਾਰਟ ਕਰਨ ਲੱਗੇ ਆਪਣਾ ਮੇਕਅਪ। ਸੋ ਦੇਖਦੇ ਹਾਂ ਅੱਗੇ ਕਿੰਨਾ ਕੁ ਵਧੀਆ ਹੋ ਸਕਦਾ ਮੇਕਅਪ।
ਮੇਕਅਪ ਆਰਟਿਸਟ ਤੋਂ ਕਰਵਾਇਆ ਮੈਂ। ਸੋ ਅਗਰ ਤੁਹਾਨੂੰ ਇਹ ਮੇਕਅਪ ਬਹੁਤ ਵਧੀਆ ਲੱਗਿਆ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਚੈਨਲ ਨੂੰ, ਐਂਡ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਕਅਪ ਕਿਹੋ ਜਿਹਾ ਲੱਗਾ। ਥੈਂਕ ਯੂ।